अस्सलाम वालेकुम व्यूअर्स, क्या हाल चाल है। उम्मीद है आप सब ठीक हो गए। अच्छा, तो आज हमारे पास वीवो का मॉडल है, वीवो y91। तो इसकी चार्जिंग प्रॉब्लम है, तो इसका चार्जिंग जैक रिप्लेस करेंगे। शाम ਆਹੋ ਪਹਿਲਾਂ ਇਹਨਾਂ ਦਾ ਬਹੁਤ ਭੁੱਖ ਲੱਗੀ ਹੈ ਨਾ ਉਹ ਤੁਸੀਂ ਦੋ ਚਾਰ ਤਕਰੀਆਂ ਖਾਦੀਆਂ ਖਾ ਤੋੜ ਗਈਆਂ ਪਾਣੀ ਪੀ ਲਿਆ ਮੁੜ ਕੇ ਭੁੱਖ ਲੱਗ ਗਈ ਪਹਿਲਾਂ ਵੀ ਕਿਹਾ ਨਾ ਉਹਨੂੰ ਮੈਨੇਜ ਕਰਕੇ ਕਰਨ ਜਾ ਰਹੀ ਹੈ। ਚਲੋ ਕੋਈ ਨਹੀਂ ਲੈ ਲਈ 29 ਰੇਟ ਮਿਲਿਆ ਉਹਨੂੰ 29 ਦੇ ਆਪਣੀ ਪਰਚੇਜ਼ ਦਾ ਲੱਗ ਉਹੀ ਮੈਂ ਕਹਿੰਦਾ ਪਤਾ ਕਰਨੇ ਘੱਟ ਹੁੰਦਾ ਠੀਕ ਨਹੀਂ ਚਲ 27800 ਦਾ 28800 ਦਾ ਲੈ ਲਈ ਚਲ ਕਰ ਲਈ ਮੈਂ ਮੈਨੇਜ ਕਰ ਲਾਂਗਾ ਜੇ ਆਪਾਂ ਕੋਲਿਸ ਦਾ ਯਾਦ ਕਰ ਲੈਣਾ ਨਾ ਹੋਵੇ ਤਾਂ ਯਾਦ चल कर ले 200 ਦਾ 200 ਦਾ ਨਾ ਫਿਰ ਸਹੀ ਕਰਾ 200 ਨਾ ਇਨੋ ਪਹਿਲੀ ਜ਼ੀਰੋ ਨਹੀਂ ਹੋਏਗੀ ਵਾਇਸ नहीं, ਚਲ ਆ ਦੇ ਸੈਟ ਹੀ ਓਕੇ ਹੋ ਗਿਆ ਇਹਨਾਂ ਨੂੰ ਬਾਹਰ ਡਿਸਪਲੇ ਮਾਰ ਪੜਿਆ ਆ ਬਾਅਦ ਚ ਕਰਦੇ ਨੋਟ ਫਿਰ ਨਾ ਤਸਵੀਰਾਂ ਜਰਾ ਆ ਜਾਣ ਸਾਰੀਆਂ ਫਿਰ ਇਕੱਠੀਆਂ ਕਰਕੇ ਨੋਟ ਕਰਦੇ ओके। तो व्यूअर्स, हमारा चार्जिंग जैक रिप्लेस हो गया। तो अभी चार्जिंग कर रहा है, ये देखिए चार्जिंग शो करा रहा है। वीडियो अच्छी लगी तो चैनल को लाइक और सब्सक्राइब ज़रूर करें। अपना ख्याल रखें।
अल्लाह हाफ़िज़।